रौला पिया सड़क बनावांगे आ रोड़े पा के चले गए एमसी दी वोटां दे टाइम मुड़ के कुछ नहीं हल होया। ये जनादेश है, लोकतंत्र है, लोकतंत्र जो आप लोग इलेक्शन मेरे वोटां दे के देवांगे। फिर गड्डियां तेज लंघदियां ने, दुकानदार के शीशे लगते ने, शीशे टुटते हैं, नुकसान हो रहा है। सब बट्टे नहीं निकलेंगे, नाली पानी तो बाहर नहीं आऊगा। आ बट्टे ही बट्टे ने, कोई नाली नाम की चीज़ नहीं है, पानी सड़क के उत्ते है। आ सामने रहा डिजिटल बाथरूम, ये कोई सड़क नहीं बना रहा, गेटों के पैसे ला रहे हैं, वो ही पैसे सड़कों से ला रहे हैं, गेटों के सब लाने की आइडिया पहला 50 साल का भी उसे कुछ लगे नहीं है। दस बजे तो मैं गिर भी गई, 5 बजे जाने गुरुद्वारे जाने पैर अड़क जाते हैं, किले किले टोए पे पैने, खड्डे पे पैने, बहुत बुरा हाल है। वो सानू बस एक लकड़ का गुड्डा दे के भेज देंगे ने, हूँ हो जूगा जी। नाभे का कम काफ़ी जोर से चल रहा है, लेकिन सानू तो लग रहा है जिस हिसाब में लग रहा कि असं बैकवर्ड एरिए रह रहे हैं। हाल इन्ना माड़ा है भी मुर्दे नूं जां लै के जांदे ने, कई बंदे तिलक के गिर जांदे ने। इस गेड़े एक हफ्ते के अंदर अंदर जिहड़ा साडा टेंडर है वो खुल जाना है। 30 तरीक तो पहला यह सड़क का वड्डे पद्धर से काम शुरू हो गया होगा। लोग तो बड़िया गल् बनाते हैं, जो हो गया उदों वध रौला पाते, जो नहीं होंगे घट रौला पाते हैं। तो लोगों की उत्थी है चुना पोती करनी, जे असी यह सड़क काम बनाने के नहीं असी 30 तरीक कामयाब होंगे, असी विधानसभा वोटा इतों नहीं मंगांगे। देखो जी मेन समस्या तो यह है रोड की, इधर गुरु घर है अपना, इधर पीछे गर्ल्स स्कूल है, मेन मोती बाग है, जिसने भी जाना होंगे इस सड़क तो जाना। पीछे जो आ सड़क के लिए रौला पिया, सड़क बनावांगे आ रोड़े पा के चले गए एमसी दी वोटां दे टाइम, मुड़ के कुछ नहीं हल होया। गड्डियां तेज लंघदियां ने, दुकानदार के शीशे ने लगते ने, शीशे टुटते हैं, नुकसान हो रहा। सगो भी गवर्नमेंट ने चाहिए कोई काम किया जाए, काम कोई भी नहीं है, नुकसान ही नुकसान। कैबिनेट मंत्री दावा कर रहे हैं भी असी नाभे को पैरिस बनाता, कितनी की सच्चाई है जी? देखो जी आ डिजिटल सड़क बन गई सी जिदे कहते सके बट्टे नहीं निकलेंगे, नाली पानी तो बाहर नहीं आऊगा। आ बट्टे ही बट्टे ने, कोई नाली नाम की चीज़ नहीं है, पानी सड़क के उत्ते है। आ सामने रहा डिजिटल बाथरूम, खड्डा भरिया हुंदा, सड़क बनी हुंदी, उत्थे पैसा लगदा सड़कां ते। इह गेटां नूं किहने देखणा, सड़क बनदी नहीं, गेट बन रहे ने, उह की करने ने गेट? पहलां नहीं पत्थर रख्या होया, ये मुड़ के ये रोड़े सारे रोड़े इधर उधर बजी जाते हैं, टायर ने जो साइकिल ने मोटरसाइकिल ने सारे टायर वो खराब हो जाते हैं। हम कहने कै महीने हो गए, 5 महीने हो गए इनू, ये कोई सड़क नहीं बना रहा, गेटों के पैसे ला रहे हैं, वो ही पैसे सड़कों से ला देंगे, गेटों के सब लाने की आइडिया पहला 50 साल का भी उसे कुछ लगे नहीं है। 50 साल का सारे नाभे के कोई गेट किसी ने लाया नहीं, तो हूँ गेटों का की आइडिया? गुरु घर जाने की दिक्कत आई है, बहुत ज़्यादा आँदी है, इधर जाने बहुत दिक्कत होने, रोड ही रोड़े ने, इधर पानी खड़े हैं पिछले, बेनती करके कहनी है। देखो जी सानू तां बहुत ज्यादा प्रॉब्लम, 10 बजे तो मैं गिर भी गई, 5 बजे जाने गुरुद्वारे जाने पैर अड़क जाते हैं, किले किले टोए पे पैने, खड्डे पे पैने,
ਬਹੁਤ ਬੁਰਾ ਹਾਲ ਹੈ, ਬਲਕਿ ਗਲੀ ਦਾ ਸਾਡੀ ਦਾ ਬਹੁਤ ਬੁਰਾ ਹਾਲ ਹੈ। ਥੋੜ੍ਹਾ ਜਿਹਾ ਜਾ ਕੇ ਦੇਖੋ ਮਾੜਾ ਜਿਹਾ ਕੀ ਹਾਲ ਹੈ, ਮੱਛਰ ਨੇ ਖਾ ਲਏ, ਐਡੇ ਐਡੇ ਨਾਲੇ ਹੋਏ ਪਏ ਨੇ, ਤੁਸੀਂ ਮਾੜਾ ਜਿਹਾ ਗਾਹਣ ਹੋ ਕੇ ਦੇਖੋ। ਉਹਨਾਂ ਦਾ ਕੀ ਫਾਇਦਾ, ਉਹਨਾਂ ਦੇ ਉੱਪਰ ਦੀ ਰੱਖਾਂਗੇ ਅਸੀਂ, ਉਹਨਾਂ ਦਾ ਕੋਈ ਫਾਇਦਾ ਨਹੀਂ ਸਾਨੂੰ। ਉਹ ਤਾਂ ਚਾਹੇ ਨਾ ਬਣਦੇ, ਆਹ ਜਿਹੜਾ ਆਹ ਕੁਛ ਹੋਇਆ ਵੈ, ਸਾਰੇ ਠੇਸੇ ਖਾ ਖਾ ਕਰਦੇ ਨੇ, ਬੁਰਾ ਹਾਲ ਹੋਇਆ ਪਿਆ, ਹਾਲਤ ਬਹੁਤ ਕੁਛ। ਥੋੜ੍ਹਾ ਜਿਹਾ ਅੰਦਰ ਗਲੀ 'ਚ ਜਾ ਕੇ ਦੇਖੋ ਸਾਡੇ ਘਰ ਦਾ ਕੀ ਹਾਲ ਹੈ। ਕਰੋਨਾ ਦੇ ਵਿੱਚ ਜਿਸ ਤਰ੍ਹਾਂ ਮੁਸ਼ਕਲਾਂ ਦੁਕਾਨਦਾਰਾਂ ਨੂੰ ਪਹਿਲਾਂ ਹੀ ਬਹੁਤ ਸੀਆਂ ਤੇ ਹੁਣ ਸੜਕ ਨੂੰ ਲੈ ਕੇ ਕਿੰਨੀ ਕੁ ਦਿੱਕਤ, ਸਰਕਾਰ ਨੂੰ ਇੱਕ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਐਡਾ ਬੜਾ ਇਤਿਹਾਸ ਗੁਰਦੁਆਰਾ ਆਪਣੇ ਘੋੜਿਆਂ ਵਾਲਾ, ਸਾਰੀ ਮੰਨਤਾ ਕਰਦੀ ਹੈ, ਦੁਨੀਆ ਦੂਰੋਂ ਦੂਰੋਂ ਚੱਲ ਕੇ ਆਉਂਦੇ ਨੇ ਇੱਥੇ, ਵੀ ਉਹ ਬੁਰਾ ਹਾਲ ਹੈ ਸੜਕ ਦਾ ਵੀ ਜਿਹੜਾ ਨਾ ਦੇਖਿਆ ਜਾਵੇ। ਜਦੋਂ ਬਾਰਿਸ਼ ਪੈਂਦੀ ਹੈ ਇੰਨਾ ਬੁਰਾ ਹਾਲ ਹੈ ਵੀ ਬਹੁਤ ਜ਼ਿਆਦਾ ਬੁਰਾ ਹਾਲ ਹੈ, ਇਹ ਕਿਤੇ ਨਹੀਂ ਹੋਣਾ। ਅਸੀਂ ਤਾਂ ਇਹੀ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਆਹ ਜਿਹੜੇ ਪੱਥਰ ਪਾਏ ਨੇ ਏਡੇ ਏਡੇ, ਇੰਨਾ ਨਿਕਲ ਨਿਕਲ ਕੇ ਦੁਕਾਨਦਾਰ ਲੱਗ ਰਹੇ ਨੇ, ਬਹੁਤ ਬੁਰਾ ਹਾਲ ਹੈ। ਸਾਡੇ ਪਾਣੀ ਦਾ ਨਿਕਾਸ ਹੋ ਜਾਵੇ, ਸੜਕ ਦਾ ਨਿਕਾਸ ਹੋ ਜਾਵੇ, ਜਿਹੜੀ ਉਹ ਆਪਣੇ ਮੜਖਾਨੇ ਸੜਕ ਹੈ ਉਹਦਾ ਬਹੁਤ ਬੁਰਾ ਹਾਲ ਹੈ। ਅਧਿਕਾਰੀ ਤੁਹਾਨੂੰ ਕੀ ਕਹਿੰਦੇ ਨੇ ਇਸ ਸੰਬੰਧੀ ਜਦੋਂ ਵਾਰ ਵਾਰ ਤੁਸੀਂ ਮਿਲ ਚੁੱਕੇ ਇਹਨਾਂ ਨੂੰ? ਉਹ ਸਾਨੂੰ ਬਸ ਇੱਕ ਲੱਕੜ ਦਾ ਗੁੱਡਾ ਦੇ ਕੇ ਭੇਜ ਦਿੰਦੇ ਨੇ, ਹੁਣ ਹੋ ਜੂਗਾ ਜੀ, ਹੋ ਜੂਗਾ ਜੀ। ਨਾਭੇ ਦਾ ਕੰਮ ਕਾਫੀ ਜ਼ੋਰਾਂ 'ਤੇ ਚੱਲ ਰਿਹਾ, ਲੇਕਿਨ ਸਾਨੂੰ ਤਾਂ ਨਹੀਂ ਲੱਗ ਰਿਹਾ, ਜਿਸ ਹਿਸਾਬ ਨਾਲ ਲੱਗ ਰਿਹਾ ਕਿ ਅਸੀਂ ਬੈਕਵਰਡ ਏਰੀਏ 'ਚ ਰਹਿ ਰਹੇ ਹਾਂ, ਪਾਣੀ ਗਲੀਆਂ ਤੋਂ ਬਾਹਰ ਹੈ। ਹੁਣ ਜਦੋਂ ਇਲੈਕਸ਼ਨਾਂ ਹੋਈਆਂ ਸੀ ਅਸੀਂ ਬਾਈਕਾਟ ਵੀ ਕੀਤਾ ਸੀ ਬਕਾਇਦਾ ਇਸ ਚੀਜ਼ ਦਾ ਕਿ ਅਸੀਂ ਵੋਟਾਂ ਨਹੀਂ ਪਾਵਾਂਗੇ ਜਦੋਂ ਤੱਕ ਸਾਡੇ ਕੰਮ ਨਹੀਂ ਹੋਣਗੇ, ਲੇਕਿਨ ਉਸਦੇ ਬਾਵਜੂਦ ਵੀ ਮੈਂ ਕਹਿੰਦਾ ਉਹਨਾਂ ਦੇ ਉੱਪਰ ਕੋਈ ਉਹਨਾਂ ਦਾ ਫਰਕ ਨਹੀਂ ਪਿਆ ਹੈਗਾ, ਪਾਣੀ ਹੁਣ ਵੀ ਉਵੇਂ ਹੀ, ਸਿਰਫ ਮਿੱਟੀ ਪਾ ਕੇ ਪੋਚਾ ਮਾਰਤਾ, ਇੱਥੇ ਰੋੜੇ ਪਾ ਕੇ ਪੋਚਾ ਮਾਰਤਾ ਕਿ ਹਾਂ ਵੀ ਠੀਕ ਆ, ਸਾਨੂੰ ਵੋਟਾਂ ਦਾ ਮਤਲਬ ਹੈ, ਵੋਟਾਂ ਲੈ ਗਏ, ਉਸ ਤੋਂ ਬਾਅਦ ਦਿਖਿਆ ਕੋਈ ਨਹੀਂ ਉਰੇ। ਵਿਧਾਨ ਸਭਾ 'ਚ ਫਿਰ ਇਹਦਾ ਜਵਾਬ ਦੇਊਗੀ ਜਨਤਾ? ਹੁਣ ਜਿਹੜੇ 2022 'ਚ ਇਲੈਕਸ਼ਨ ਆਉਣਗੀਆਂ, ਨੈਚੁਰਲੀ ਗੱਲ ਹੈ ਕਿ ਹਾਂ ਵੀ ਇਹ ਕੰਮ ਨਹੀਂ ਹੋਣਗੇ, ਤਾਂ ਉਹਦਾ ਜਵਾਬ ਜ਼ਰੂਰ ਦੇਵਾਂਗੇ ਅਸੀਂ। ਜੇ ਜਨਾਦੇਸ਼ ਹੈ, ਲੋਕਤੰਤਰ ਹੈ, ਇਹ ਲੋਕਤੰਤਰ ਦਾ ਜਵਾਬ ਹੈ, ਲੋਕ ਇਲੈਕਸ਼ਨਾਂ ਦੇ ਵਿੱਚ ਦੇ ਦਿੰਦੇ ਵੋਟਾਂ ਦੇ ਕੇ ਦੇਵਾਂਗੇ ਫਿਰ ਤਾਂ। ਚੌਧਰੀ ਮਾਜ ਸਾਹਿਬ, ਇਹ ਕੀ ਦਿੱਕਤ ਖਾਸ ਤੌਰ 'ਤੇ ਲਾਹੌਰਾਂ ਗੇਟ ਨਿਵਾਸੀਆਂ ਨੂੰ ਸੜਕ ਨੂੰ ਲੈ ਕੇ ਆ ਰਹੀ ਹੈ? ਦੇਖੋ, ਪਿਛਲੇ ਬਹੁਤ ਲੰਮੇ ਸਮੇਂ ਤੋਂ ਇਹ ਜੋ ਸੜਕ ਹੈ ਇਹ ਬਣ ਨਹੀਂ ਰਹੀ। MC ਦੀਆਂ ਵੋਟਾਂ ਵੇਲੇ ਪੱਥਰ ਪਾਤੇ ਤੇ ਕਹਿੰਦੇ ਹਫ਼ਤੇ ਸੜਕ ਬਣ ਜੂਗੀ, ਪਰ ਫਿਰ ਪ੍ਰਣਾਲਾ ਉੱਥੇ ਦਾ ਉੱਥੇ ਹੈ। ਇੱਕ ਪਾਸੇ ਗੁਰਦੁਆਰਾ ਸਾਹਿਬ ਘੋੜਿਆਂ ਵਾਲਾ ਜੋ ਨਾਭੇ ਦਾ ਮੇਨ ਗੁਰਦੁਆਰਾ ਸਾਹਿਬ ਹੈ ਉਹ ਹੈ, ਦੂਜੇ ਪਾਸੇ ਦਲੱਦੀਗੜ੍ਹ ਦਾ ਮੰਦਰ ਵੀ ਹੈ, ਤੀਜੇ ਪਾਸੇ ਮਰਗਟਖਾਨਾ ਹੈ ਜਿੱਥੇ ਹਰ ਰੋਜ਼ ਇੱਕ ਜਾਂ ਦੋ ਬੰਦਿਆਂ ਦਾ ਸੰਸਕਾਰ ਹੁੰਦਾ, ਡੇਲੀ ਲੰਘਦੇ ਨੇ। ਹਾਲ ਇੰਨਾ ਮਾੜਾ ਹੈ ਵੀ ਮੁਰਦੇ ਨੂੰ ਜਾਂ ਲੈ ਕੇ ਜਾਂਦੇ ਨੇ, ਕਈ ਬੰਦੇ ਤਿਲਕ ਕੇ ਗਿਰ ਜਾਂਦੇ ਨੇ। ਮੰਤਰੀ ਸਾਹਿਬ ਪਤਾ ਨਹੀਂ ਕਹੀ ਜਾਂਦੇ ਨੇ ਮੈਂ ਹਫ਼ਤੇ 'ਚ ਬਣਾ ਦੂੰ, ਮੈਂ ਦੋ ਹਫ਼ਤੇ 'ਚ ਬਣਾ ਦੂੰ, ਪਿਛਲੇ 3 ਸਾਲ 4 ਸਾਲ ਤੋਂ ਹੋ ਗਏ ਸੜਕ ਦਾ ਉਹੀ ਹਾਲ ਹੈ। ਦੇਖੋ, ਜਿਹੜੇ ਗੇਟਾਂ ਦਾ ਮਸਲਾ, ਪਹਿਲਾਂ ਨਾਭੇ ਦੀ ਡਿਵੈਲਪਮੈਂਟ ਹੋ ਜਾਂਦੀ, ਗੇਟ ਤਾਂ ਬਾਅਦ 'ਚ ਵੀ ਬਣ ਜਾਂਦੇ ਤੇ, ਗੇਟਾਂ ਦਾ ਕੋਈ ਵੱਡਾ ਮਸਲਾ ਨਹੀਂ ਸੀ। ਗੇਟ ਤਾਂ ਪਹਿਲਾਂ ਵੀ ਬਣੇ ਹੋਏ ਨੇ, ਲਾਹੌਰਾਂ ਗੇਟ, ਦਲੱਦੀ ਗੇਟ, ਪਟਿਆਲਾ ਗੇਟ, 9 ਤਾਂ ਚੱਲੇ ਰਿਹਾ ਨਾ। ਥੰਮਲੇ ਲਾਉਣ ਨਾਲ ਕੋਈ ਗੇਟ ਨਾਲ ਕੋਈ ਉਹ ਮਸਲਾ ਹੱਲ ਨਹੀਂ ਹੁੰਦਾ। ਪਹਿਲਾਂ ਨਾਭੇ ਨੂੰ ਡਿਵੈਲਪਮੈਂਟ ਕਰੋ, ਨਾਭੇ 'ਚ ਨਾਲੀਆਂ ਬਣਾਓ, ਨਾਭੇ ਦੀਆਂ ਸੜਕਾਂ ਬਣਾਓ। ਉਹ ਮਿਲਟਰੀ ਰੋਡ ਆ ਜਿਹੜੀ, ਕੈਂਟ ਰੋਡ ਆ, ਉਹਦਾ ਕੀ ਹਾਲ ਹੈ? ਜਿਹੜੀ ਆ ਉਰੋਂ ਲਾਹੌਰਾਂ ਗੇਟ ਤੋਂ ਲੈ ਕੇ ਦਲੱਦੀ ਗੇਟ ਤੱਕ ਜਿਹੜੀ ਸੜਕ ਹੈ, ਨਾਲਾ ਇੰਨਾ ਗੰਦਾ, ਮੈਂ ਕਹਿੰਦਾ ਕਿਵੇਂ ਲੋਕ ਰਹਿੰਦੇ ਨੇ ਉਹ? ਉੱਥੇ ਮੰਦਰ ਵੀ ਹੈ, ਉਰਲੇ ਪਾਸੇ ਗੁਰਦੁਆਰਾ ਸਾਹਿਬ ਹੈ, ਇੱਧਰ ਮਰਗਟਖਾਨਾ, ਕੀ ਹਾਲ ਹੈ? ਕੋਈ ਸੁਣਦਾ ਨਹੀਂ, ਕੋਈ ਫਰਿਆਦ ਨਹੀਂ। ਰੋਡ ਨਾ ਬਣੀ, ਅਕਾਲੀ ਦਲ ਧਰਨਾ ਦੇਵੇਗਾ? ਅਕਾਲੀ ਦਲ ਪੱਕਾ ਧਰਨਾ ਦਊਗਾ ਜੀ, ਜੇ ਛੇਤੀ ਤੋਂ ਛੇਤੀ ਰੋਡ ਨਾ ਬਣੇ। ਅਸੀਂ ਪਹਿਲਾਂ ਵੀ ਇਹਨਾਂ ਅਖਬਾਰਾਂ ਰਾਹੀਂ ਵੀ ਦੱਸ ਚੁੱਕੇ ਹਾਂ, ਮੰਤਰੀ ਸਾਹਿਬ ਨੂੰ ਅਤੇ ਸਾਡੇ ਜੋ ਪ੍ਰਧਾਨ ਨੇ ਮਿਊਂਸਪਲ ਕਮੇਟੀ ਦੇ, ਉਹਨਾਂ ਨੂੰ ਵੀ ਅਖਬਾਰਾਂ ਬਾਰੇ ਵੀ। ਹੁਣ ਵੀ ਜੇ ਛੇਤੀ ਤੋਂ ਛੇਤੀ ਇਹ ਨਾ ਬਣੀ ਤਾਂ ਅਕਾਲੀ ਦਲ ਮਜਬੂਰ ਨਾ ਹੋਣ ਤੇ ਧਰਨਾ ਦਊਗਾ, ਅਤੇ ਧਰਨਾ ਵੀ ਜਦ ਤੱਕ ਦਊਗਾ ਜਦ ਤੱਕ ਸੜਕ ਦਾ ਕੰਮ ਸ਼ੁਰੂ ਨਹੀਂ ਹੋ ਜਾਂਦਾ। ਇਸ ਸੜਕ ਨੂੰ ਲੈ ਕੇ ਬੜੀ ਦਿੱਕਤ ਆ, ਕੀ ਕਾਰਨ ਸੜਕ ਨੂੰ ਨਹੀਂ ਬਣ ਰਹੀ? ਇਹ ਸੜਕ ਦੀ ਸਮੱਸਿਆ ਜਿਹੜੀ ਬਹੁਤ ਵੱਡੇ ਪੱਧਰ 'ਤੇ, ਅਸੀਂ ਵੀ ਇਸ ਗੱਲ ਮੰਨਦੇ ਹਾਂ ਸੜਕ ਬਹੁਤ ਵੱਡੀ ਜ਼ਰੂਰੀ ਹੈ, ਲੇਕਿਨ ਇਹ ਸੜਕ ਦਾ ਨਾ ਬਣਨ ਦਾ ਕਾਰਨ ਕੁਛ ਸਾਡੇ ਕਾਰਨਾਂ ਕਰਕੇ, ਜਿਵੇਂ ਕਿ ਸੀਵਰੇਜ ਬਹੁਤ ਜ਼ਰੂਰੀ ਹੈ। ਲੁੱਕ ਦੀ ਪ੍ਰਵਾਨ ਹੋਈ ਸੀ, ਲੁੱਕ ਦੇ ਅਸੀਂ ਬਣਨ ਵਾਸਤੇ ਮੰਤਰੀ ਸਾਹਿਬ ਨੂੰ ਬੇਨਤੀ ਕੀਤੀ ਵੀ ਅਸੀਂ ਲੁੱਕ ਦੀ ਬਣਨ ਨਹੀਂ ਦੇਣੀ, ਲੇਕਿਨ ਮੰਤਰੀ ਸਾਹਿਬ ਨੇ ਜਿਵੇਂ ਮਰਜ਼ੀ ਹੈ ਦੋ ਵਾਰੀ ਜਿਹੜੇ ਐਸਟੀਮੇਟ ਹੈ ਦੁਬਾਰਾ ਤਿਆਰ ਕਰਕੇ ਇੰਟਰਲੋਕਿੰਗ ਸੜਕ 'ਤੇ ਸੀਵਰੇਜ ਦਾ ਪੂਰਾ ਪ੍ਰਬੰਧ ਕੀਤਾ ਗਿਆ। ਇਸ ਗੜੇ ਇੱਕ ਹਫ਼ਤੇ ਦੇ ਅੰਦਰ ਅੰਦਰ ਜਿਹੜਾ ਸਾਡਾ ਟੈਂਡਰ ਹੈ ਉਹ ਖੁੱਲ੍ਹ ਜਾਣਾ। 30 ਤਰੀਕ ਤੋਂ ਪਹਿਲਾਂ ਇਹ ਸੜਕ ਦਾ ਵੱਡੇ ਪੱਧਰ 'ਤੇ ਕੰਮ ਸ਼ੁਰੂ ਹੋਊਗਾ, ਲੇਕਿਨ ਅਸੀਂ ਇਹ ਗੱਲ ਦਾ ਵਿਸ਼ਵਾਸ ਦਵਾਉਂਦਾ ਮੰਤਰੀ ਸਾਹਿਬ ਵੱਲੋਂ, ਜੇ ਅਸੀਂ ਇਹ ਸੜਕ ਕੰਮ ਬਣਾਉਣ ਦੇ ਵਿੱਚ ਨਹੀਂ ਅਸੀਂ 30 ਤਰੀਕ ਕਾਮਯਾਬ ਹੁੰਦੇ, ਅਸੀਂ ਵਿਧਾਨ ਸਭਾ ਦੀ ਵੋਟਾਂ ਇੱਥੋਂ ਨਹੀਂ ਮੰਗਾਂਗੇ। ਇਹ ਅਸੀਂ ਪੂਰਾ ਵਿਸ਼ਵਾਸ ਦਿੰਦੇ, 30 ਤਰੀਕ ਨੂੰ ਪੂਰੀ ਜੰਗੀ ਪੱਧਰ 'ਤੇ ਕੰਮ ਸ਼ੁਰੂ ਕੀਤਾ ਜਾਵੇਗਾ। ਦੇਖੋ, ਦੁਨੀਆ ਬਹੁਤ ਕੁਛ ਕਹਿੰਦੀ ਹੁੰਦੀ ਹੈ, ਲੋਕ ਤਾਂ ਬੜੀਆਂ ਗੱਲਾਂ ਬਣਾਉਂਦੇ ਨੇ, ਜਦੋਂ ਹੋ ਗਿਆ
ਉਦੋਂ ਵੱਧ ਰੌਲਾ ਪੈਂਦੇ ਨੇ, ਜਦੋਂ ਨਹੀਂ ਹੁੰਦਾ ਘੱਟ ਰੌਲਾ ਪਾਉਂਦੇ ਨੇ। ਇਹ ਤਾਂ ਲੋਕਾਂ ਦੀ ਉੱਥੀ ਹੈ ਚੁਣਾ ਪੋਤੀ ਕਰਨੀ, ਅਤੇ ਰਾਜਨੀਤਿਕ ਤੌਰ 'ਤੇ ਜਿਹੜੇ ਰਾਜਨੀਤਿਕ ਬੰਦੇ ਨੇ ਉਹਨੇ ਗੱਲਾਂ ਕਰਨੀਆਂ ਹੀ ਨੇ, ਕਿਉਂਕਿ ਉਹਨਾਂ ਪੱਲੇ ਕੁਛ ਨਹੀਂ ਹੈ। ਜਿਹੜੇ ਸੜਕ ਨੂੰ ਲੈ ਕੇ ਵਾਰਡ ਨੰਬਰ 23, ਵਾਰਡ ਨੰਬਰ 1 ਅਤੇ 2 ਨੰਬਰ, ਤੁਸੀਂ ਮੰਨਦੇ ਹੋ ਕਾਂਗਰਸ ਦੀ ਹਾਰ ਹੋਈ ਆ ਨਗਰ ਕੌਂਸਲ ਚੋਣਾਂ 'ਚ? ਦੇਖੋ, ਜਿਹੜੀ ਹਾਰ ਹੈ ਇਹ ਜਨਤਾ ਦਾ ਫਤਿਹ ਹੈ, ਸਾਨੂੰ ਜਨਤਾ ਨੇ ਫਤਿਹ ਦਿੱਤਾ ਹੈ। ਹਾਰ ਜਿੱਤ ਤਾਂ ਬਣੀ ਹੋਈ ਹੈ, ਲੇਕਿਨ ਇਸ ਗੱਲ ਦਾ ਮੈਂ ਮਹਿਸੂਸ ਕਰਦਾ ਲੋਕਾਂ ਨੇ ਜਿਹੜੀ ਨਾਰਾਜ਼ਗੀ ਹੈ ਇਹ ਸੜਕ ਨੂੰ ਲੈ ਕੇ, ਵਾਕਈ ਸਾਡੇ 'ਚ ਨਾਰਾਜ਼ਗੀ ਸੀ। ਜਿਹੜਾ ਸੜਕ ਦਾ ਹਾਰਨ ਦੇ ਜਿਹੜੀ 4 ਸੀਟਾਂ ਦਾ ਕਾਰਨ ਬਣਿਆ, ਉਹ ਇੱਥੇ ਸਾਡੀ ਸੜਕ ਨੂੰ ਜ਼ਿਆਦਾ